ਇੱਕ ਤੋਂ ਦੂਸਰੇ ਨੂੰ 2 ਤੋਂ ਲੈ ਕੇ 3 ਦਿਨ ਬੁਖਾਰ, ਖਾਂਸੀ, ਜ਼ੁਕਾਮ ਤੇ ਕਾਫੀ ਸੀਵੀਅਰਿਟੀ ਰਹਿੰਦੀ ਹੈ। ਗਲੇ ਦੇ ਵਿੱਚ ਇਨਫੈਕਸ਼ਨ ਹੋਣ ਤੋਂ ਬਾਅਦ ਜੇ ਬੰਦਾ ਨਹੀਂ ਦਵਾਈ ਲੈਂਦਾ ਤਾਂ ਉਹ ਲੰਗਸ ਦੇ ਵਿੱਚ ਵੀ ਇਨਫੈਕਸ਼ਨ ਹੋ ਜਾਂਦੀ ਹੈ। ਮਤਲਬ ਗਲਾ ਖਰਾਬ ਹੋਣਾ, ਮਤਲਬ ਇੱਕ ਤਰ੍ਹਾਂ ਦਾ ਫਲੂ ਦਾ ਵਾਇਰਸ ਹੀ ਹੈਗਾ। ਨਾਰਮਲ ਫਲੂ ਨਾ, ਪਰ ਇਹ ਸਟਰੋਂਗ ਹੈਗਾ। ਬੰਦੇ ਨੂੰ ਵੀਕਨੈਸ ਵੀ ਕਈਆਂ ਨੂੰ ਤਾਂ ਮਤਲਬ ਕਾਫੀ ਕਰ ਫੀਵਰ ਹੈ ਜੀ, ਖਾਂਸੀ ਹੈ, ਠੀਕ ਹੈ, ਰਨਿੰਗ ਨੋਜ਼ ਹੈ, ਤੇ ਇਹ ਸਾਰੀਆਂ ਚੀਜ਼ਾਂ ਠੀਕ ਹੋ ਜਾਂਦੀਆਂ ਜੀ। ਕੋਈ ਉਹ ਬਰੀ ਵਾਲੀ ਗੱਲ ਨਹੀਂ ਹੈ। ਡਾਕਟਰ ਯੂ ਦੇ ਹੈਲਥ ਦੇ ਵਿੱਚ ਤੁਹਾਡਾ ਸਵਾਗਤ, ਤੇ ਡਾਕਟਰ ਸਾਹਿਬ ਤੁਹਾਡਾ ਵੀ ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਡਾਕਟਰ ਸਾਹਿਬ, ਦੁਬਾਰਾ ਲੋਕਾਂ ਨੂੰ ਬਹੁਤ ਜ਼ਿਆਦਾ ਖੰਘ ਜ਼ੁਕਾਮ ਹੋਣਾ ਸ਼ੁਰੂ ਹੋ ਗਿਆ, ਤੇ ਬਹੁਤ ਸਾਰੇ ਲੋਕ ਡਰ ਰਹੇ ਨੇ ਕਿ ਕਿਤੇ ਦੁਬਾਰਾ ਕੋਵਿਡ ਤਾਂ ਨਹੀਂ ਆ ਗਿਆ। ਹਾਂਜੀ ਜੀ, ਤੁਹਾਡਾ ਮੌਸਮ ਦੇ ਮੁਤਾਬਕ ਸਵਾਲ ਬੜਾ ਵਧੀਆ, ਤੇ ਲੋਕਾਂ ਦੀ ਫੀਅਰ ਦਾ ਵੀ ਆਪਾਂ ਧਿਆਨ ਰੱਖ ਕੇ ਬੋਲਦੇ ਹਾਂ ਕਿ ਜਿਹੜਾ ਇਹ ਮਤਲਬ ਗਲਾ ਖਰਾਬ ਹੋਣਾ, ਮਤਲਬ ਇੱਕ ਤਰ੍ਹਾਂ ਦਾ ਫਲੂ ਦਾ ਵਾਇਰਸ ਹੀ ਹੈਗਾ। ਕਿ ਜਦੋਂ ਇੱਕ ਫੈਮਿਲੀ ਮੈਂਬਰ ਨੂੰ ਹੋ ਜਾਂਦਾ, ਇੱਕ ਤੋਂ ਦੂਸਰੇ ਨੂੰ 2 ਤੋਂ ਲੈ ਕੇ 3 ਦਿਨ ਬੁਖਾਰ, ਖਾਂਸੀ, ਜ਼ੁਕਾਮ ਤੇ ਕਾਫੀ ਸੀਵੀਅਰਿਟੀ ਰਹਿੰਦੀ ਹੈ। ਤੇ ਇੱਕ ਫੈਮਿਲੀ ਮੈਂਬਰ ਸਿੱਕ ਹੋਇਆ ਤਾਂ ਸਾਰੇ ਫੈਮਿਲੀ ਮੈਂਬਰ ਸਿੱਕ ਹੋ ਕੇ ਸਕਦੇ ਆ। ਇਹਦੇ ਵਾਸਤੇ ਹੋਮੋਪੈਥੀ ਦੇ ਵਿੱਚ ਬਹੁਤ ਵਧੀਆ ਦਵਾਈਆਂ ਜੀ। ਮਤਲਬ ਜਿਵੇਂ ਅੱਜ ਦਵਾਈ ਲਈ ਆ ਤਾਂ 2 ਦਿਨਾਂ ਦੇ ਵਿੱਚ ਬੰਦਾ ਠੀਕ ਹੋ ਜਾਂਦਾ। ਪਰ ਜਿਹੜਾ ਇਹ ਫਲੂ ਆ, ਇਹ ਤਾਂ ਡਾਕਟਰ ਵੀ ਕਹਿ ਰਹੇ ਨੇ ਕਿ 5 ਤੋਂ 7 ਤੋਂ 10 ਦਿਨ ਲੱਗਦੇ ਆ। ਹਾਂਜੀ, ਉਹ ਉਹਨਾਂ ਦੇ ਮੁਤਾਬਕ ਜੀ, ਮੈਂ ਹੋਮੋਪੈਥੀ ਮੁਤਾਬਕ ਦੱਸ ਰਿਹਾ। ਮੈਂ ਉਹੀ ਕਿਹਾ ਵੀ ਤੁਸੀਂ ਕਹਿੰਦੇ ਹੋ ਕਿ 2 ਦਿਨਾਂ 'ਚ ਠੀਕ ਹੋ ਜਾਊਗਾ। ਹਾਂਜੀ। ਤੇ ਭਾਵੇਂ ਫੀਵਰ ਹੈ, ਭਾਵੇਂ ਖਾਂਸੀ ਹੈ, ਨਾਲ ਕਈ ਵਾਰੀ ਚੈਸਟ ਦੇ ਵਿੱਚ ਬਹੁਤ ਸੀਵੀਅਰ ਪੇਨ ਹੁੰਦਾ। ਫਿਰ ਕਈਆਂ ਨੂੰ ਇਹ ਵੀ ਹੁੰਦਾ ਕਿ ਬੱਚੇ ਨੂੰ ਜਾਂ ਵੱਡੇ ਨੂੰ ਕਿਤੇ ਨਮੂਨੀਆ ਤਾਂ ਨਹੀਂ ਹੋ ਗਿਆ, ਪਰ ਉਹ ਜਿਹਾ ਕੁਝ ਨਹੀਂ। ਇਹ ਗਲੇ ਦੇ ਵਿੱਚ ਇਨਫੈਕਸ਼ਨ ਹੋਣ ਤੋਂ ਬਾਅਦ ਜੇ ਬੰਦਾ ਨਹੀਂ ਦਵਾਈ ਲੈਂਦਾ ਤਾਂ ਉਹ ਲੰਗਸ ਦੇ ਵਿੱਚ ਵੀ ਇਨਫੈਕਸ਼ਨ ਹੋ ਜਾਂਦੀ ਹੈ। ਤੇ ਸੋ ਇਸ ਕਰਕੇ ਮਤਲਬ ਵੀ ਇਹ ਪ੍ਰੀਵੈਂਟੇਸ਼ਨ ਵੀ ਬਹੁਤ ਵਧੀਆ ਦਵਾਈਆਂ ਹੋਮੋਪੈਥੀ ਦੀਆਂ। ਸਪੋਜ਼ ਕਰੋ 2 ਜਾਂ 3 ਹਫ਼ਤੇ ਮੈਡੀਸਨ ਆ ਜਿਹੜਾ ਫਲੂ ਦਾ ਸਿਸਟਮ ਚੱਲ ਰਿਹਾ, ਬੰਦਾ ਐਵਰੀ 5 ਡੇ। ਇਹੀ ਤੁਹਾਨੂੰ ਸਵਾਲ ਆ ਕਿ ਕੀ ਇਹ ਰੈਗੂਲਰ ਫਲੂ ਜਿਹੜਾ ਸਾਨੂੰ ਹਰ ਸਾਲ ਹੁੰਦਾ ਹੈ ਉਹ ਆ, ਪਰ ਲੋਕ ਕਹਿ ਰਹੇ ਆ ਕਿ ਉਹ ਨਹੀਂ ਹੈਗਾ, ਕਿਉਂਕਿ ਬੱਚਿਆਂ ਨੂੰ ਇੰਨਾ ਜ਼ਿਆਦਾ ਵੱਧ ਗਿਆ ਕਿ ਮਾਰਕੀਟ ਦੇ ਵਿੱਚ ਬਿਲਕੁਲ ਦਵਾਈਆਂ ਬੰਦ ਹੋ ਗਈਆਂ, ਲੱਭ ਹੀ ਨਹੀਂ ਰਹੀਆਂ। ਨਾ ਟਾਇਨਲ ਲੱਭ ਰਹੀ ਹੈ, ਨਾ ਬੱਚਿਆਂ ਦੀ ਫਲੂ ਦੀ ਕੋਈ ਦਵਾਈ ਲੱਭ ਰਹੀ ਆ। ਤਾਂ ਉਹ ਜ਼ਿਆਦਾ ਕਹਿ ਰਹੇ ਆ ਕਿ ਬੱਚਿਆਂ ਨੂੰ ਐਮਰਜੈਂਸੀ 'ਚ ਨਾ ਲੈ ਕੇ ਆਓ, ਘਰੇ ਪ੍ਰੋਟੈਕਟ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਵਾਇਰਸ ਆਇਆ ਵਾ ਜਿਵੇਂ ਕੋਵਿਡ ਆਇਆ ਸੀ, ਤੇ ਘਰੇ ਹੀ ਤੁਸੀਂ ਇੱਕ ਦੂਜੇ ਦੇ ਕੰਮ ਤੇ ਵੀ ਜਾਣਾ, ਘਰੇ ਰਹਿ ਕੇ ਉਹਨੂੰ ਪ੍ਰੋਟੈਕਟ ਕਰੋ। ਹਾਂ, ਇਹਦੇ ਉਹ ਤੁਹਾਡਾ ਦੱਸ ਰਿਹਾ ਜੀ, ਉਹਦੇ ਨਾਲੋਂ ਇਹ ਮਤਲਬ ਆਮ ਫਲੂ ਨਾਲੋਂ ਕਾਫੀ ਸਟਰੋਂਗ ਵਾਇਰਸ ਹੈਗਾ ਜੀ। ਜਿਹੜਾ ਕਾਫੀ ਤੰਗ ਕਰਦਾ ਹੈਗਾ। ਮਤਲਬ ਬੰਦੇ ਨੂੰ ਵੀਕਨੈਸ ਵੀ ਕਈਆਂ ਨੂੰ ਤਾਂ ਮਤਲਬ ਕਾਫੀ ਕਰ ਦਿੰਦਾ ਜੀ। ਮਤਲਬ ਜਦੋਂ ਸੀਵੀਅਰਿਟੀ ਨੇ, ਹਾਂਜੀ ਹਾਂ, ਉਹਦੇ ਨਾਲੋਂ ਹਟ ਕੇ ਜੀ ਨਾਰਮਲ ਫਲੂ ਨਾਲ, ਪਰ ਇਹ ਸਟਰੋਂਗ ਹੈਗਾ। ਇਸ ਕਰਕੇ ਮੈਂ ਕਹਿਣ ਲੱਗਾ ਸੀ ਕਿ ਵੀ ਜੇ ਪ੍ਰੀਵੈਂਟੇਸ਼ਨ ਤੌਰ ਤੇ ਵੀ ਹੋਮੋਪੈਥੀ ਮੈਡੀਸਨ ਖਾਣੀ ਹੈ, 5 ਦਿਨਾਂ ਬਾਅਦ ਇੱਕ ਡੋਜ਼ ਖਾ ਲਓ, ਜਾਂ ਮਤਲਬ 2-3 ਹਫ਼ਤੇ ਵੈਸੇ ਹੀ ਖਾ ਲੈਣ, ਕੋਈ ਵੀ ਫੈਮਿਲੀ ਮੈਂਬਰ ਸਿੱਕ ਨਹੀਂ ਹੋਊਗਾ। ਪਰ ਚਾਂਸ ਸਿੱਕ ਹੋ ਵੀ ਜਾਂਦਾ, ਬਾਕੀ ਵੀ ਖਾ ਲੈਣ। ਤੇ ਜਾਣੀ ਦੀ ਇਹ ਨਹੀਂ ਕਿ ਵੀ 15 ਦਿਨ ਜਾਂ 20 ਦਿਨ ਬੰਦਾ ਲੰਕੂਗਾ ਖਾਂਸੀ ਨਾਲ, ਬਸ ਵਿਦਨ 2 or 3 days, ਵੱਧ ਤੋਂ ਵੱਧ 5 days। ਉਹਨੇ ਦੇ ਵਿੱਚ ਇਹਨੂੰ ਅਸੀਂ ਕਿਉਰ ਕਰ ਲੈਂਦੇ ਹਾਂ ਜੀ ਹੋਮੋਪੈਥੀ ਦੇ ਵਿੱਚ। ਇਸ ਕਰਕੇ ਮਤਲਬ ਕਾਲ ਕਰਕੇ ਵੀ ਪੁੱਛ ਸਕਦੇ ਵੀ, ਕਈ ਵਾਰੀ ਐਂ ਵੀ ਕਰੀਦਾ ਜੀ ਵੀ ਇੱਕ ਫੈਮਿਲੀ ਮੈਂਬਰ ਵਾਸਤੇ ਲੈਣ ਆਇਆ ਦਵਾਈ, ਉਹ ਕਹਿੰਦੇ ਦੂਸਰਿਆਂ ਨੂੰ ਵੀ ਬਣਾ ਕੇ ਦੇ ਦਿਓ ਜੀ। ਬਣਾ ਦੇ ਤੇ ਉਹ 2-3 ਦਿਨ 'ਚ ਸਾਰੀ ਫੈਮਿਲੀ ਠੀਕ ਹੋ ਜਾਂਦੀ ਹੈ। ਹਾਂ, ਤੇ ਉਹ ਪ੍ਰੀਵੈਂਟ ਜ਼ਰੂਰ ਰੱਖਣਾ ਚਾਹੀਦਾ ਜੀ। ਦੋਨੋਂ ਚੀਜ਼ਾਂ ਜਿਹੜੀਆਂ ਇਕੱਠੀਆਂ ਹੋ ਕੇ ਨੋਜ਼ ਰਨਿੰਗ ਤੇ ਖੰਘ, ਤੇ ਜਾਂ ਇਕੱਲੀ ਖੰਘ ਹੀ ਆ ਤਾਂ ਜਾਂ ਨੋਜ਼ ਰਨਿੰਗ ਆ, ਫਿਰ ਉਹਦੇ ਲਈ ਕੋਈ ਡਿਫਰੈਂਟ ਦਵਾਈ ਹੈ? ਮੰਨ ਲਓ ਕਿ ਮੈਨੂੰ ਦੋਨੋਂ ਹੀ ਹੈ, ਮੇਰੇ ਨੱਕ ਵੀ ਵਗ ਰਿਹਾ ਤੇ ਮੇਰੇ ਖੰਘ ਵੀ, ਗਲਾ ਵੀ ਦੁਖ ਰਿਹਾ, ਮੇਰੇ ਕੰਨ ਵੀ ਦੁਖ ਰਹੇ ਆ। ਸੋ ਇਹਨਾਂ ਸਾਰਿਆਂ ਦੇ ਲਈ ਫਿਰ ਅੱਡ-ਅੱਡ ਦਵਾਈਆਂ ਦੇਣੀਆਂ ਪੈਂਦੀਆਂ ਕਿ ਇੱਕੋ ਹੀ ਪ੍ਰੋਟੈਕਸ਼ਨ? ਨਹੀਂ ਜੀ, ਉਹਦੇ 'ਚ ਮਤਲਬ ਇਹ ਹੈ ਕਿ ਜਿਵੇਂ ਤੁਸੀਂ ਬੜਾ ਵਧੀਆ ਸਵਾਲ ਕੀਤਾ ਹੈ ਕਿ ਗਰੋਥ ਤਾਂ ਇੱਕ ਇਨਫੈਕਸ਼ਨ ਵਾਇਰਸ ਤੋਂ ਹੀ ਹੋਈ ਹੈ ਨਾ ਜੀ। ਮਤਲਬ ਜਿਵੇਂ ਹੁਣ ਗਲੇ ਦੇ ਪੇਨ ਤੋਂ ਦਵਾਈ ਦੇ ਕੇ ਘੰਟੇ ਦੇ ਫਰਕ ਨਾਲ ਮਤਲਬ ਆਪਾਂ ਉਹਨੂੰ ਖਾਂਸੀ ਦੀ ਦਵਾਈ ਦੇ ਸਕਦੇ। ਜੇ ਕੋਈ ਕਹਿੰਦਾ ਮੈਨੂੰ ਖਾਂਸੀ ਨਾਲ ਹੈਗੀ, ਉਹਨੂੰ ਸਿਰਪ ਵੀ ਦੇ ਦਿੱਤਾ ਜੀ ਪੀਣ ਨੂੰ, ਜਾਂ ਵੈਸੇ ਵੀ ਮਤਲਬ ਉਹਨੂੰ ਮਤਲਬ ਖਾਣ ਵਾਲੀ ਦਵਾਈ ਨਾਲ ਹੀ ਉਹਦੀ ਖਾਂਸੀ ਵੀ ਠੀਕ ਹੋ ਜਾਂਦੀ ਹੈ। ਨਾਲ ਤੁਸੀਂ ਕਿਹਾ ਰਨਿੰਗ ਨੋਜ਼ ਐਂਡ ਫੀਵਰ, ਉਹ ਦਵਾਈ ਵੀ ਨਾਲ ਦੇ ਦਿੰਦੀ ਹੈ ਕਿ ਮਤਲਬ ਅੱਧੇ ਘੰਟੇ ਦਾ ਫਰਕ ਰੱਖ ਕੇ ਦੋਨੇ ਦਵਾਈਆਂ ਦੇ ਦਿੰਦੇ ਆ, ਤੇ ਸਾਰੀਆਂ ਚੀਜ਼ਾਂ ਹੀ ਰਿਕਵਰ ਹੋ ਜਾਂਦੀਆਂ। ਐ ਨਹੀਂ ਕਿ ਵੀ ਇੱਕ ਚੀਜ਼ ਹੀ ਇਕੱਲੀ ਦੀ ਦਵਾਈ ਦੇਵਾਂਗੇ, ਜਿਵੇਂ ਸਾਰੀਆਂ ਹੀ ਰਿਕਵਰ ਹੋ ਜਾਣਗੀਆਂ। ਜਿਵੇਂ ਫੀਵਰ ਹੈ ਜੀ, ਖਾਂਸੀ ਹੈ, ਠੀਕ ਹੈ, ਰਨਿੰਗ ਨੋਜ਼ ਹੈ, ਤੇ ਇਹ ਸਾਰੀਆਂ ਚੀਜ਼ਾਂ ਠੀਕ ਹੋ ਜਾਂਦੀਆਂ ਜੀ। ਕੋਈ ਉਹ ਬਰੀ ਵਾਲੀ ਗੱਲ ਨਹੀਂ ਹੈ। ਬੱਚੇ ਜਿਹੜੇ ਨੇ ਬਹੁਤ ਜ਼ਿਆਦਾ ਜਿਨ੍ਹਾਂ ਦੇ ਬਿਮਾਰ ਹੋ ਰਹੇ ਆ, ਸੋ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਉਹ ਆ ਕੇ ਪਹਿਲਾਂ ਤੁਹਾਡੇ ਤੋਂ ਦਵਾਈ ਲੈ ਲੈਣ, ਕਿਉਂਕਿ ਜਦੋਂ ਬੱਚੇ ਬਿਮਾਰੀ ਆਉਂਦੀ ਆ
ਜਾਂ ਬੱਚਿਆਂ ਨੂੰ ਨੱਕ ਵਗਦਾ ਜਾਂ ਬੱਚਿਆਂ ਨੂੰ ਬੁਖਾਰ ਚੜਦਾ ਤੇ ਉਹਦੇ ਨਾਲ ਸਾਰਾ ਟੱਬਰ ਹੀ ਬੱਚਿਆ ਜਾਂਦਾ, ਮਾਂ ਬੱਝੀ ਜਾਂਦੀ ਆ, ਸਮਝੇਗੀ ਬੱਚੇ ਨੂੰ ਨਾ ਪਤਾ ਵੀ ਨਹੀਂ ਹੁੰਦਾ ਤੇ ਬੱਚੇ ਨੂੰ ਪਤਾ ਨਹੀਂ ਹੁੰਦਾ। ਫਿਰ ਤੁਸੀਂ ਐਮਰਜੈਂਸੀ ਜਾ ਕੇ ਬਹਿ ਜਾਂਦੇ ਹੋ, ਉੱਥੇ 4-4 5-5 ਘੰਟੇ ਲੱਗਦੇ ਆ, ਬਾਅਦ ਚੋਂ ਤੁਹਾਨੂੰ ਕਹਿ ਦਿੰਦੇ ਟਾਈਨੋਲ ਦੇ ਦਿਓ ਜਾਂ ਕਰ ਦਿਓ, ਫਿਰ ਤੁਸੀਂ ਘਰੇ ਆਉਂਦੇ ਹੋ, ਸਮਝੇਗੀ। ਤਾਂ ਇਦੋਂ ਪਹਿਲਾਂ ਕਿ ਬਿਮਾਰੀ ਵੱਧ ਜੇ ਜਾਂ ਬੱਚੇ ਨੂੰ ਤੁਹਾਨੂੰ ਲੱਗਦਾ ਤੇ ਤੁਸੀਂ ਪਹਿਲਾਂ ਵੀ ਪ੍ਰੋਟੈਕਸ਼ਨ ਕਰਵਾ ਸਕਦੇ ਹੋ। ਹਾਂਜੀ, ਪਹਿਲਾਂ ਪ੍ਰੀਵੈਂਟੇਸ਼ਨ ਲੈ ਲੈਣ ਜੇ ਸਿੱਕ ਵੀ ਹੋ ਜਾਂਦਾ ਜੀ, ਜੇ ਪਹਿਲੇ ਦਿਨ ਬੱਚੇ ਵਾਸਤੇ ਜਾਂ ਵੱਡਿਆਂ ਵਾਸਤੇ ਦਵਾਈ ਲੈ ਕੇ ਜਾਂਦੇ 2-3 ਦਿਨ ਚ ਠੀਕ ਹੋ ਜਾਂਦਾ, ਇਦੋਂ ਵੱਧ ਟਾਈਮ ਨਹੀਂ ਮੈਂ ਲੱਗਣ ਦਿੰਦਾ ਜੀ। ਸੋ ਇਹ ਬਹੁਤ ਜ਼ਿਆਦਾ ਵੱਧ ਰਿਹਾ, ਇਹ ਕੋਵਿਡ ਨਹੀਂ ਹੈਗਾ। ਬਹੁਤ ਸਾਰੇ ਲੋਕ ਦੁਬਾਰਾ ਡਰ ਰਹੇ ਨੇ। ਹਾਂ, ਤੁਸੀਂ ਮਾਸਕ ਪਾ ਸਕਦੇ ਹੋ ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਖੰਘ ਬਹੁਤ ਜ਼ਿਆਦਾ, ਤੁਸੀਂ ਦੂਸਰੇ ਬੰਦੇ ਨੂੰ ਨਹੀਂ ਦੇ ਰਹੇ, ਤਾਂ ਤੁਸੀਂ ਮਾਸਕ ਪਾ ਕੇ ਜਾ ਸਕਦੇ ਹੋ। ਹੌਲੀ ਹੌਲੀ ਮਾਸਕ ਦੁਬਾਰਾ ਸ਼ੁਰੂ ਹੋ ਵੀ ਰਹੇ ਆ ਕਈ ਜਗ੍ਹਾ ਤੇ, ਡਾਕਟਰਾਂ ਦੇ ਵਗੈਰਾ ਦੇ ਉਹ ਕਹਿੰਦੇ ਮਾਸਕ ਪਾ ਕੇ ਆਓ। ਪਰ ਜਿਹੜੀ ਇਹ ਖੰਘ ਆ ਜਾਂ ਜਿਹੜਾ ਇਹ ਨੱਕ ਵਗਣਾ, ਇਹ ਉਹੀ ਫਲੂ ਆ ਜਿਹੜੇ ਸਾਨੂੰ ਪਹਿਲਾਂ ਹੁੰਦੇ ਸੀ, ਪਰ ਹੁਣ ਇਹ ਥੋੜਾ ਸਟਰੋਂਗ ਹੈ, ਇਹ ਥੋੜਾ ਜਿਹਾ ਸਟਰੋਂਗ ਆ। ਸਟਰੋਂਗ ਕਰਕੇ ਅਸੀਂ ਜ਼ਿਆਦਾ ਡਰ ਜਾਂਦੇ ਹਾਂ, ਛਾਤੀ 'ਚ ਬਹੁਤ ਦਰਦ ਹੁੰਦਾ, ਜਦੋਂ ਤੁਸੀਂ ਖੰਘਦੇ ਬਹੁਤ ਹੋ, ਤੁਹਾਡੀਆਂ ਪਸਲੀਆਂ ਬਹੁਤ ਦੁਖਦੀਆਂ, ਤਾਂ ਇਹ ਸਾਰੇ ਕਾਸੇ ਦੇ ਇਲਾਜ ਦੇ ਲਈ ਡਾਕਟਰ ਸਾਹਿਬ ਨੂੰ ਫੋਨ ਕਰੋ। ਤੇ ਮਿੱਠੀ ਦਵਾਈ ਆ, ਤੁਹਾਡਾ ਬੱਚਾ ਵੀ ਮੂੰਹ 'ਚ ਗੋਲੀ ਪਾਊਗਾ, ਆਰਾਮ ਨਾਲ ਖਾ ਲੂਗਾ ਬੱਚਾ ਵੀ, ਢਾ ਕੇ ਤੁਸੀਂ ਗੋਲੀਆਂ ਟਾਈਨੋਲ ਦੀਆਂ ਦਿੰਦੇ ਹੋ, ਉਹਦੀ ਲੋੜ ਨਹੀਂ ਪੈਣੀ ਢਾ ਕੇ ਦੇਣ ਦੀ ਜੀ। ਤਾਂ ਤੁਸੀਂ ਡਾਕਟਰ ਸਾਹਿਬ ਕੋਲ, ਤੁਹਾਡੇ ਕੋਲ ਤਾਂ ਨਹੀਂ ਸਟਾਕ ਮੁੱਕਿਆ ਹੋਇਆ? ਨਹੀਂ ਜੀ, ਸਾਡੇ ਕੋਲੇ ਸ਼ੈਲਫਾਂ ਖਾਲੀ ਹੋਈਆਂ? ਨਹੀਂ, ਸਾਡੇ ਕੋਲੇ ਇਹੋ ਜਿਹਾ ਮਤਲਬ ਕੋਈ ਸਟਾਕ ਮੁੱਕਣ ਵਾਲਾ ਸੀ, ਪਹਿਲੇ ਐਡਵਾਂਸ ਮੰਗਾ ਕੇ ਰੱਖੀ ਦਾ ਜੀ। ਠੀਕ ਹੈ ਜੀ। ਹਾਂਜੀ, ਸੋ ਚਲੋ ਟਾਈਮ ਹੋ ਗਿਆ, ਸੋ ਫੋਨ ਚੱਕੋ, ਫੋਨ ਘੁਮਾਓ ਤੇ ਆਪਣੀ ਖੰਘ ਤੋਂ ਛੁਟਕਾਰਾ ਪਾਓ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।